तारे आखते ने वेख रहे साडे सारे ही दर्शकों का बहुत बहुत स्वागत है। साडे अखबार वॉइस ऑफ एशियंस का जड़ा है 19वां अंक लुधियाना के सराभा नगर के SHO साहब इंस्पैक्टर मनदीप सिंह जी ने अपनी पूरी टीम के नाल जारी किया। असी बहुत बहुत धन्यवाद करते हैं थोड़ा भी, तो स्पैशली ACP साहब गुरप्रीत पुरेवाल जी का, जिन्हों करके ये मौका बहुत वधिया मिलिया जिथे पुलिस ते प्रेस की एक अनोखी मिलनी सी। असी तुहानू यकीन दिलाने हैं कि प्यारे दर्शकों पुलिस ते जनता दे सहयोग दे विच असी तालमेल बनाने दे लई अपने अखबार दे नाल इक पुल दा काम जरूर करते रहांगे। गल करदे हां जी विआह दे विच जिहड़ियां जिहड़ियां प्रॉब्लम्स आ रहियां, सो विआह दी बाधा नूं दूर करन दे लई इच्छुक जिहड़े ने वीरवार वाले दिन कन्या अपने हाथ दे नाल 7 वीरवार बछड़े वाली गां नूं इक पपीता खिलावे। फिर जल्दी विआह दे लई जिहड़ा है शुक्ल पक्ष दे पहले वीरवार नूं सवेरे सवेरे स्नान तों बाद केले दे पेड़ दी पूजा करो ते चने दी दाल ते गुड़ दा भोग लगाओ ते मौली लपेट के 21 परिक्रमा करो ते 16 वीरवार तक व्रत करो। बहुत जल्दी विआह हो सकदा। विआह दे विच देर जदों हुंदी है तां 250 ग्राम काले तिल, 250 ग्राम काले मांह साबत, 250 ग्राम तिलां दा तेल, 1.25 मीटर काला कपड़ा, 1 नारियल शनिवार नूं जिहड़ा है रख के पूजा करो। विआह दे विच देरी दूर हो सकदी है। फिर वर वधू दे विच प्यार किद्दां वधे, साबत काले मां दे विच मेहंदी मिला के जिस दिशा दे विच वर या वधू दा घर होवे उस दिशा वल सिट दो ते कलेश खत्म हो जाएगा ते वर वधू दे विच प्यार वधेगा। मंगल दोष निवारण दे लई जिस भी वर या वधू नूं मंगल दोष हैगा, विआह तों पहलां 1.25 मीटर लाल कपड़े दे विच 1.25 किलो मसलां दी दाल रख के किसी युवा क्षत्रिया नूं दोगे तां दोष दा निवारण हो जाएगा। बहुत जल्दी विआह दे लई सोमवार वाले दिन तुसीं 1.25 किलो चने दी दाल ते 1.25 लीटर दुध दान करो। जल्दी विआह दे लई ते वैवाहिक देरी जिहड़ी हो रही है उहनूं दूर करन दे लई शुक्ल पक्ष दे विच वीरवार नूं सवेरे सवेरे स्नान तों वेले होके 7 पीलियां वस्तुआं, कपड़ा, पुष्प, फिर जिहड़ा है पित्तल, चने दी दाल, गुड़ ते होर मिठाइयां, यज्ञोपवीत, फिर हल्दी दी गठ आदि लै के इक कपड़े दे विच बन्ह के अपने ईश दा स्मरण करदे होए घर दे विच जिथे ऐसे स्थान ते रख दो जिथे कोई देख ना सके, विआह तों बाद इहनूं जल प्रवाह कर दो। जल्दी विआह दे लई इक योग्य कन्या नाम वाले जल दे विच इक जिहड़ा है चुटकी हल्दी पा के स्नान करे। सुखी विवाहिक जीवन दे लई जदों इक कन्या दा विआह हो रहा होवे तां विदा करदे समय इक लोटे दे विच गंगा जल पा के थोड़ी जी हल्दी ते पीला सिक्का पा के लड़की दे उत्तों दी वार के उहदे अग्गे सिट दो, विवाहिक जीवन सुखी रहेगा। विआह दे विच जे प्रॉब्लम्स आ रहियां तां शुक्रवार रात नूं 8 छुआरे जल दे विच उबाल के जल दे नाल सोन दे कमरे दे विच सराहणे रख के शनिवार वाले दिन तुसीं जिहड़ा है वगदे होए पाणी दे विच पा दिओ। जल्दी विआह दे लई तुसीं शुक्ल पक्ष ते वीरवार दी शाम नूं 5 मिठाई जिहड़ी है हरी इलायची दा जोड़ा, फिर जिहड़ा है शुद्ध घिओ दा दीवा मंदिर दे विच ला सकदे हो। विआह दे विच देर दे लई तुसीं शनिवार वाले दिन सवेरे सवेरे सूर्य उदय दे समय जिहड़ा हैगा सरों दे तेल दा दीवा ते 3 अगरबत्तियां जलाओ ते शनि चालीसा पढ़ो। ऐसा करन दे नाल जिहड़ा है लगातार शनिवार तों 45 दिन तक जदों तुसीं करदे हो तां शनिदेव दी कृपा दे नाल विआह च आ रहियां प्रॉब्लम्स दूर हो सकदियां। ਵਿਆਹ ਦੇ ਲਈ ਜੇ ਵਿਆਹ ਨਹੀਂ ਹੋ ਰਿਹਾ ਵਾਰ ਵਾਰ ਰਿਸ਼ਤੇ ਹੋ ਕੇ ਵੀ ਗੱਲ ਬਣ ਨਹੀਂ ਪਾ ਰਹੀ ਤਾਂ ਬੁੱਧਵਾਰ ਦੇ ਦਿਨ ਤੁਸੀਂ 8 ਬੇਸਣ ਦੇ ਲੱਡੂ, 3 ਮਾਲਾ, 1 ਪਾਨ, ਥੋੜਾ ਜਿਹਾ ਸਿੰਦੂਰ ਤੇ ਘਿਓ ਤੁਸੀਂ ਗਣੇਸ਼ ਜੀ ਨੂੰ ਅਰਪਿਤ ਕਰੋ। 8 ਬੁੱਧਵਾਰ ਐਸਾ ਕਰਨ ਦੇ ਨਾਲ ਤੁਹਾਨੂੰ ਲਾਭ ਜ਼ਰੂਰ ਮਿਲ ਜਾਏਗਾ। ਪਾਈਆ ਕੱਚੇ ਦੁੱਧ ਦੇ ਵਿੱਚ ਕੇਸਰ ਜਾਂ ਥੋੜੀ ਜਿਹੀ ਹਲਦੀ ਮਿਲਾ ਕੇ 7 ਪੀਲੇ ਫੁੱਲ, 7 ਬੇਸਣ ਦੇ ਲੱਡੂ ਤੇ 1.25 ਮੀਟਰ ਰੇਸ਼ਮੀ ਪੀਲਾ ਕੱਪੜਾ ਜਿਹੜਾ ਹੈਗਾ, 5 ਅਗਰਬੱਤੀਆਂ, 1 2 ਮੁਖੀ ਦੀਪਕ, 1 ਸੁੱਕਾ ਜਟਾ ਸਹਿਤ ਨਾਰੀਅਲ ਵੀਰਵਾਰ ਵਾਲੇ ਦਿਨ ਸ਼ਿਵ ਜੀ ਨੂੰ ਅਰਪਿਤ ਕਰੋ। 7 ਵੀਰਵਾਰ ਤੱਕ ਨਤੀਜਾ ਆਪਣੇ ਆਪ ਮਿਲਣਾ ਸ਼ੁਰੂ ਹੋ ਜਾਏਗਾ। ਜੇ ਵਿਆਹ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਲਗਾਤਾਰ ਤਾਂ ਤੁਸੀਂ ਇਸ ਮਾਲਾ ਨਾਲ ਓਮ ਨਮੋ ਭਗਵਤੇ ਵਾਸੁਦੇਵਾਯ ਨਮਾ ਦਾ ਮੰਤਰ ਜਪ ਕਰੋ ਤੇ ਕੇਲੇ ਦਾ ਪੂਜਨ ਕਰੋ, ਵਿਆਹ ਦੇ ਵਿੱਚ ਪ੍ਰੋਬਲਮਸ ਦੂਰ ਹੋ ਜਾਣਗੀਆਂ। ਜੇ ਤੁਹਾਡੇ ਕੋਲ ਤੁਹਾਡੀ ਜਨਮ ਕੁੰਡਲੀ ਨਹੀਂ ਬਣੀ ਹੋਈ ਜਾਂ ਤੁਹਾਡੇ ਕੋਲ ਤੁਹਾਡੀ ਜਨਮ ਤਰੀਕ, ਸਮਾਂ, ਸਥਾਨ ਉਹਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਤੇ ਘਬਰਾਉਣ ਦੀ ਲੋੜ ਨਹੀਂ। ਤੁਹਾਡੀ ਜਿਹੜੀ ਵੀ ਕੋਈ ਪ੍ਰੋਬਲਮ ਹੋਵੇ ਪੁਰਾਣੇ ਸਮੇਂ ਦੇ ਰਿਸ਼ੀ ਮੁਨੀਆਂ ਦੇ ਸਿੱਧ ਟੋਟਕੇ ਜਿਹੜੇ ਆ ਉਹ ਅਸੀਂ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਪਰਮਾਤਮਾ ਜ਼ਰੂਰ ਕਿਰਪਾ ਕਰੇਗਾ, ਸਾਨੂੰ ਪੂਰਾ ਵਿਸ਼ਵਾਸ ਹੈ ਤੇ ਤੁਹਾਡੀ ਪ੍ਰੋਬਲਮ ਦਾ ਜ਼ਰੂਰ ਹੱਲ ਹੋ ਸਕੇਗਾ। ਕਿਉਂਕਿ ਜੋਤਿਸ਼ ਦੇ ਵਿੱਚ ਜਦੋਂ ਅਸੀਂ ਸਾਇੰਟੀਫਿਕਲੀ ਉਹਨੂੰ ਪ੍ਰਯੋਗ ਕਰਦੇ ਹਾਂ ਤਾਂ ਬਹੁਤ ਛੋਟੇ ਛੋਟੇ ਟੋਟਕੇ ਵੀ ਕਈ ਵਾਰੀ ਬਹੁਤ ਵੱਡੇ ਰਾਮ ਬਾਣ ਦੀ ਤਰ੍ਹਾਂ ਅਸਰ ਕਰਦੇ ਨੇ। ਇਸ ਲਈ ਤੁਸੀਂ ਜਦੋਂ ਵੀ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਉਸ ਤੋਂ ਪਹਿਲਾਂ ਸਾਡੇ ਤੋਂ ਟਾਈਮ ਜ਼ਰੂਰ ਲੈ ਲਿਓ ਜੀ। ਅੱਜ ਦਾ ਨੁਕਤਾ ਨੋਟ ਕਰੋ, ਜੇ ਜਿਗਰ ਵੱਧਦਾ ਹੈ ਤਾਂ ਬਥੂਏ ਦੀ ਜਿਹੜੀ ਹੈ ਜੜ ਤੇ ਕਾਲੀ ਮਿਰਚ ਬਰਾਬਰ ਮਾਤਰਾ ਦੇ ਵਿੱਚ ਪੀਸ ਕੇ ਜੰਗਲੀ ਬੇਰ ਵਰਗੀ ਗੋਲੀ ਬਣਾ ਕੇ ਰੋਜ਼ ਇੱਕ ਗੋਲੀ ਸ਼ਹਿਦ ਦੇ ਨਾਲ ਖਾਓ।
जे थोड़े घर के उत्ते वास्तु दोष है तो तुम बहुत सारिया प्रॉब्लम घिर सकते हो, थोड़े उत्ते कर्जा आ सकता है, थोड़ी सेहत खराब रह सकती है, घर के हर टाइम लड़ाई झगड़ा हो सकता है, मियां बीवी की बदन के प्रॉब्लम आ सकती है, बहुत सारा धन कमाते बरकत नहीं रह सकती, थानू बड़ी ही नैगेटिविटी फील हो सकती है। सो जे घर के कोई भी वास्तु दोष है तो उन्होंने तुरंत ठीक करवाना चाहिए। प्यारे दर्शकों, तुसी साडे कोल आ के अपना नक्शा भी चेक करवा सकते हो ते नाल नाल साडा वास्तु विजिट भी करवा सकते हो। बिना तोड़फोड़ किते असीं तुहानूं कुछ इदां दे उपाय दस सकते हैं जिहदे नाल तुसी अपने वास्तु दोष नूं ठीक करके अपनी खुशी खुशहाली चैन ते धन दी बरकत हासिल कर सकते हो ते लंबियां बीमारियां तों राहत हासिल कर सकते हो ते अपने घर नूं एनर्जी दे नाल भर सकते हो। इहदे लई तुसी टाइम लैके सानूं कॉन्टैक्ट कर सकते हो। वास्तु दी गल करदे हां, दक्षिण पश्चिम कमरे नूं तुसी मास्टर बैडरूम बना सकते हो, दक्षिण पूर्व दे विच बने हुए कमरियां नूं भी तुसी बैडरूम बना सकते हो, दक्षिण पश्चिम दे विच बने हुए कमरे भी बैडरूम बन सकते हो, दक्षिण दिशा दे विच बने हुए कमरे नूं मास्टर बैडरूम बना सकते हो, पश्चिम दिशा दे विच बने हुए कमरे नूं तुसी बैडरूम दे लई यूज कर सकते हो। भगवान शिव शंकर जी की शक्ति का आशीर्वाद है रुद्राक्ष। रुद्राक्ष इन्नी पावर होंदी है कि जे तुसी रुद्राक्ष नूं पाउंदे हो तां तुहाडा ब्लड प्रैशर कंट्रोल हुंदा, बहुत सारिया बीमारियों के नाल लड़न के लिए ताकत मिलती है। जिन्हें भी स्टूडेंट्स ने खास तौर पर आईलैट्स के एग्जाम देने वाले जो सरस्वती रुद्राक्ष कवच में पाते हैं तो निश्चित रूप के पेपर के बहुत वधिया नतीजा मिल सकता है। विशेष मुहूर्तों के सिद्ध किए हुए रुद्राक्ष पाउण के नाल जिंदगी दे विच तुसी उंचाइयों निश्चित रूप दे विच छू सकते हो। इसलिए बिल्कुल भी देर ना करो, तुसी अपनी राशि के मुताबिक, अपने लगन के मुताबिक, अपने नक्षत्रों के मुताबिक अपनी कुंडली चैक करा के विशेष तौर पर एक रुद्राक्ष जरूर पाओ। जे तुसी सानू इहदे लई मिलना चाहुंदे हो तो साडे कोल टाइम ले सकते हो। नौमुखी रुद्राक्ष इहदे देवता भैरव जी ते यमराज हैगे ने। इहनूं तारण करन वाला व्यक्ति शिव जी का बहुत ही प्रिय होण दे कारण स्वर्ग दे विच इंद्र दे समान पूजनीय हुंदा है। इहनूं खब्बी बांह दे विच पहनण दे नाल बल दी प्राप्ति हुंदी है, मृत्यु लोक दे विच धन संपत्ति ते ऐश्वर्या दी कमी नहीं रहिंदी, यमराज दा डर नहीं सतांदा। सोमवार दे दिन सवेरे सवेरे स्नान तो बाद भगवान शंकर जी दी फोटो दे सामने रख के यथाविधि दा पूजन करो, फिर नौमुखी रुद्राक्ष नूं काले धागे दे विच लपेट के गले दे विच पा लो। इहनूं धारण करन तों पहलां ओम ह्री वा या रा ला मंत्र दा जाप जरूर करना चाहीदा है। प्यारे दर्शकों, इह साडा अखबार वॉइस ऑफ एशियंस। तुसी पूरे हफ्ते दे विच जिन्ने भी टीवी दे उत्ते साडे टोटके वास्तु नुक्ते रुद्राक्ष ते रत्ना बारे ते ज्योतिष ते वक्ख-वक्ख टॉपिक्स ते बारे जानकारी हासिल करदे हो साडे तों, सारी दी सारी साडे इस अखबार दे विच उपलब्ध हैगी है। इह हफ्ते दे हफ्ते असी अखबार तुहानूं बाय पोस्ट भेज सकदे हां। जिहड़े भी लगवाना चाहुंदे आ सिर्फ 120 रुपए का चंदा जिहड़ा है भेज के ਸਾਡੇ ਅਖਬਾਰ ਨੂੰ ਤੁਸੀਂ ਲਗਵਾ ਸਕਦੇ ਹੋ ਜੀ। ਮੇਰਾ ਬੱਚਾ ਬਿਮਾਰ ਰਹਿੰਦਾ ਸੀਗਾ ਬਹੁਤ ਟਾਈਮ ਤੋਂ, ਜਦੋਂ ਤੇ ਇਹਦਾ ਜਨਮ ਹੋਇਆ ਉਦੋਂ ਤੇ ਬਿਮਾਰ ਸੀਗਾ ਮੇਰਾ ਬੱਚਾ, ਤੇ ਮੈਨੂੰ ਮੇਰੇ ਹਸਬੈਂਡ ਨੇ ਇੰਗਲੈਂਡ ਤੋਂ ਫੋਨ ਕੀਤਾ ਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਸੀਗਾ ਕਿ ਸੁਖਵਿੰਦਰ ਜੀ ਲੁਧਿਆਣੇ ਵਿੱਚ ਨੇ, ਜੋ ਉਹਨਾਂ ਤੋਂ ਤੁਸੀਂ ਪੁੱਛ ਕੇ ਆਵੋ ਵੀ ਇਹਦੇ ਗ੍ਰਹਿਾਂ ਬਾਰੇ। ਅਸੀਂ ਹੁਣ ਅੱਜ ਇਹਨਾਂ ਤੋਂ ਪੁੱਛ ਕੇ ਜਾ ਰਹੇ ਹਾਂ, ਸਾਨੂੰ ਆਸ ਹੈ ਕਿ ਸਾਡਾ ਬੱਚਾ ਠੀਕ ਹੋ ਜਾਊਗਾ। ਇੱਥੋਂ ਅਸੀਂ ਸੁਖਵਿੰਦਰ ਜੀ ਦੇ ਕੋਲ ਪਟਿਆਲੇ ਤੋਂ 3 ਮਹੀਨੇ ਪਹਿਲਾਂ ਆਏ ਸੀ, ਕਿਉਂਕਿ ਮੇਰਾ ਮੇਰੀ ਪ੍ਰੋਬਲਮ ਸੀ ਕਿ ਮੇਰਾ UK ਦਾ ਵੀਜ਼ਾ ਨਹੀਂ ਸੀ ਲੱਗਦਾ। ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਦੀਆਂ ਪੂਰੀਆਂ ਰੈਮੇਡੀਜ਼ ਕੀਤੀਆਂ ਤਾਂ ਮੇਰਾ ਵੀਜ਼ਾ 1 ਮਹੀਨੇ ਦੇ ਵਿੱਚ ਆ ਗਿਆ। ਹੁਣ ਮੈਂ UK ਜਾਣ ਲਈ ਬਹੁਤ ਤਿਆਰ ਹਾਂ, ਮੇਰਾ ਟਿਕਟ ਹੋ ਚੁੱਕਿਆ ਅਤੇ ਮੈਂ ਬਹੁਤ ਖੁਸ਼ ਹਾਂ। ਅਤੇ ਮੈਂ ਇਹ ਚਾਹੁੰਦੀ ਹਾਂ, ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਭ ਸੁਖਵਿੰਦਰ ਜੀ ਕੋਲ ਆਉਣ, ਆਪਣੀ ਪ੍ਰੋਬਲਮਸ ਦੱਸਣ ਤੇ ਫੇਸ ਕਰਕੇ ਇਹਨਾਂ ਦੀ ਜੋ ਦੱਸਦੇ ਆ ਉਹਨੂੰ ਅਪਣਾਉਣ। ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਆ ਰਹੀਆਂ ਹੁੰਦੀਆਂ, ਵਾਰ ਵਾਰ ਸਤਾਰੀਆਂ ਹੁੰਦੀਆਂ, ਉਹਨਾਂ ਦਾ ਸਾਰਾ ਪੈਸਾ ਜਿਹੜਾ ਹੈਗਾ ਇਲਾਜ ਦੇ ਵਿੱਚ ਲੱਗ ਜਾਂਦਾ ਹੈ। ਹਾਲਾਂਕਿ ਛੋਟੇ ਛੋਟੇ ਟੋਟਕਿਆਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਜ਼ਰੂਰ ਠੀਕ ਹੋ ਸਕਦੀ ਹੈ, ਲੇਕਿਨ ਸਾਡੀ ਕੁੰਡਲੀ ਇਹ ਦੱਸਦੀ ਹੈ ਕਿ ਕਿਸ ਇਨਸਾਨ ਨੂੰ ਕਿਸ ਗ੍ਰਹਿ ਦੇ ਕਾਰਨ ਕਿਹੜੀ ਬਿਮਾਰੀ ਆ ਸਕਦੀ ਹੈ। ਇਸ ਲਈ ਦਰਸ਼ਕੋ, ਜਦੋਂ ਵੀ ਕਿਸੇ ਨੂੰ ਕੋਈ ਵੀ ਬਿਮਾਰੀ ਹੋਵੇ, ਜੇ ਗੰਭੀਰ ਬਿਮਾਰੀ ਹੋਵੇ ਤਾਂ ਇੱਕ ਵਾਰੀ ਤੁਹਾਨੂੰ ਟੇਵਾ ਜ਼ਰੂਰ ਦਿਖਾ ਲੈਣਾ ਚਾਹੀਦਾ। ਅਸੀਂ ਪੂਰਾ ਇਸ ਚੀਜ਼ ਦਾ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਦੋਂ ਉਸ ਗ੍ਰਹਿ ਦੇ ਨਾਲ ਸੰਬੰਧਿਤ ਤੁਸੀਂ ਜਿਹੜੇ ਦਾਨ ਪੁੰਨ ਪਾਠ ਪੂਜਾ ਉਪਾਏ ਖੁਦ ਕਰੋਗੇ ਜਾਂ ਕੋਈ ਇੱਕ ਰਤਨ ਉਸ ਇਨਸਾਨ ਨੂੰ ਪਵਾਓਗੇ ਤਾਂ ਨਿਸ਼ਚਿਤ ਰੂਪ ਦੇ ਵਿੱਚ ਉਹਨੂੰ ਦਵਾਈ ਲੱਗਣੀ ਸ਼ੁਰੂ ਹੋ ਜਾਏਗੀ, ਉਹਦੀ ਤਬੀਅਤ ਦੇ ਵਿੱਚ ਸੁਧਾਰ ਜ਼ਰੂਰ ਹੋ ਸਕਦਾ ਹੈ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਾਡੇ ਕੋਲ ਸਮਾਂ ਲੈ ਕੇ ਆ ਕੇ ਸਾਨੂੰ ਮਿਲ ਕੇ ਆਪਣੀ ਸਮੱਸਿਆ ਦਾ ਹੱਲ ਪੁੱਛ ਸਕਦੇ ਹੋ।
ਜਦੋਂ ਵੀ ਸ਼ਤਰੂ ਤੁਹਾਨੂੰ ਪ੍ਰੋਬਲਮ ਦਿੰਦੇ ਆ ਤਾਂ ਇੱਕ ਸ਼ਤਰੂ ਨਾਸ਼ਕ ਯੰਤਰ ਜਿਹੜਾ ਹੈਗਾ ਤੁਸੀਂ ਆਪਣੇ ਉੱਪਰ ਦੀ ਜੇਬ ਜਾਂ ਪਰਸ ਦੇ ਵਿੱਚ ਰੱਖੋ। ਜਦੋਂ ਵੀ ਕਿਸੇ ਵਿਸ਼ੇਸ਼ ਕੰਮ ਤੇ ਜਾ ਰਹੇ ਹੋ ਤਾਂ ਯੰਤਰ ਉੱਪਰ ਜੇ ਜੇਬ 'ਚ ਹੋਏਗਾ ਤਾਂ ਕਿ ਸ਼ਤਰੂ ਤੁਹਾਡੇ ਵਿਰੋਧੀ ਤੁਹਾਡੇ ਕੰਮਾਂ ਦੇ ਵਿੱਚ ਅੜਚਨ ਨਾ ਪਾ ਸਕਣ। ਆਵਸ਼ਕਤਾ ਦੇ ਮੁਤਾਬਿਕ ਤੁਸੀਂ ਇਸ ਯੰਤਰ ਨੂੰ ਸਾਡੇ ਤੋਂ ਮੰਗਵਾ ਕੇ ਹੋਰ ਵੀ ਉਪਾਏ ਪੁਰ ਸਕਦੇ ਹੋ। ਇੱਕ ਸਾਡਾ ਬਹੁਤ ਹੀ ਪੱਕਾ ਜਿਹਾ ਐਕਸਪੀਰੀਅੰਸ ਹੈ ਕਿ ਸਾਡੇ ਕੋਲ ਆਉਣ ਵਾਲੇ 95% ਲੋਕਾਂ ਦੇ ਅਸੀਂ ਦੇਖਿਆ ਕਿ ਜਾਂ ਤਾਂ ਉਹਨਾਂ ਦੇ ਰਤਨ ਗਲਤ ਪਾਏ ਹੁੰਦੇ ਆ ਜਾਂ ਨਕਲੀ ਪਾਏ ਹੁੰਦੇ ਆ, ਤੇ ਜਿਹੜੇ ਰਤਨ ਉਹਨਾਂ ਦੇ ਪਹਿਣੇ ਚਾਹੀਦੇ ਆ ਉਹਨਾਂ ਨੇ ਕਦੀ ਨਹੀਂ ਪਾਏ ਹੁੰਦੇ। ਪਿਆਰੇ ਦਰਸ਼ਕੋ, ਜਦੋਂ ਵੀ ਰਤਨ ਪਾਓ ਸਿੱਧੇ ਹੀ ਤੁੱਕੇ ਨਾਲ ਨਾ ਪਾਓ, ਕਿਸੇ ਅਨਾੜੀ ਨੂੰ ਦਿਖਾ ਕੇ ਨਾ ਪਾਓ। ਉਦੋਂ ਪਹਿਲਾਂ ਇੱਕ ਵਾਰੀ ਤੁਸੀਂ ਆਪਣੀ ਕੁੰਡਲੀ ਜ਼ਰੂਰ ਚੈੱਕ ਕਰਾ ਸਕਦੇ ਹੋ ਤੇ ਅਸੀਂ ਤੁਹਾਨੂੰ ਦੱਸ ਦਈਏ। ਹਾਲਾਂਕਿ ਤੁਸੀਂ ਸਾਡੇ ਤੋਂ ਜਿੰਨੇ ਵੀ ਹਾਈ ਫਾਈ ਤੇ ਬਹੁਤ ਜ਼ਿਆਦਾ ਵਧੀਆ ਤੇ ਬੇਸ਼ਕੀਮਤੀ ਰਤਨ ਵੀ ਲੈ ਸਕਦੇ ਹੋ, ਲੇਕਿਨ ਜੇ ਤੁਹਾਡੀ ਗੁੰਜਾਇਸ਼ ਨਾ ਹੋਵੇ ਉਹਨਾਂ ਨੂੰ ਪਾਉਣ ਦੀ ਤਾਂ ਤੁਸੀਂ ਸਿਰਫ 700 ਰੁਪਏ ਦੇ ਵਿੱਚ ਉਹਨਾਂ ਦੇ ਉੱਪਰ ਰਤਨ ਦੀ ਸਿੱਧ ਕੀਤੀ ਹੋਈ ਅੰਗੂਠੀ ਵੀ ਸਾਡੇ ਤੋਂ ਹਾਸਲ ਕਰ ਸਕਦੇ ਹੋ। ਲੇਕਿਨ ਜਦੋਂ ਵੀ ਆਓਗੇ ਪਹਿਲਾਂ ਟਾਈਮ ਜ਼ਰੂਰ ਲੈ ਲਿਓ, ਫਿਰ ਟੇਵਾ ਦਿਖਾ ਕੇ ਹੀ ਡਿਸਾਈਡ ਕਰੀਓ ਕਿ ਤੁਹਾਡੇ ਕਿਹੜਾ ਰਤਨ ਪੈਣਾ ਤੇ ਉਹੀ ਪਾਈਓ ਜੀ। ਗੱਲ ਕਰਦੇ ਹਾਂ ਜੀ ਅਸੀਂ ਰਤਨਾਂ ਦੇ ਬਾਰੇ। ਤੁਲਾ ਲਗਨ ਦੇ ਵਿੱਚ ਬ੍ਰਹਸਪਤੀ 3rd ਤੇ 6th ਭਾਵ ਦਾ ਸਵਾਮੀ ਹੁੰਦਾ ਹੈ, ਇਸ ਲਈ ਇਸ ਲਗਨ ਦੇ ਲਈ ਬ੍ਰਹਸਪਤੀ ਬਹੁਤ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਤੁਲਾ ਲਗਨ ਦੇ ਸਵਾਮੀ ਸ਼ੁੱਕਰ ਤੇ ਬ੍ਰਹਸਪਤੀ ਦੇ ਵਿੱਚ ਵੀ ਬਹੁਤ ਜ਼ਿਆਦਾ ਦੁਸ਼ਮਣੀ ਹੈਗੀ ਹੈ, ਇਸ ਲਈ ਇਸ ਲਗਨ ਦੇ ਵਿਅਕਤੀਆਂ ਨੂੰ ਕਦੀ ਵੀ ਪੁਖਰਾਜ ਨਹੀਂ ਪਾਉਣਾ ਚਾਹੀਦਾ। ਵਰਿਸ਼ਚਿਕ ਲਗਨ ਦੇ ਵਿੱਚ ਬ੍ਰਹਸਪਤੀ 2rd ਭਾਵ ਤੇ 5th ਤ੍ਰਿਕੋਣ ਦਾ ਸਵਾਮੀ ਹੁੰਦਾ, ਇਸ ਲਈ ਇਸ ਲਗਨ ਦੇ ਲਈ ਵੀ ਇਹ ਗ੍ਰਹਿ ਸ਼ੁਭ ਮੰਨਿਆ ਗਿਆ, ਕਿਉਂਕਿ ਵਰਿਸ਼ਚਿਕ ਲਗਨ ਦਾ ਸਵਾਮੀ ਮੰਗਲ ਹੈ ਤੇ ਮੰਗਲ ਤੇ ਗੁਰੂ ਦੇ ਵਿੱਚ ਬਹੁਤ ਜ਼ਿਆਦਾ ਦੋਸਤੀ ਹੈਗੀ ਹੈ। ਇਸ ਕਾਰਨ ਵਰਿਸ਼ਚਿਕ ਲਗਨ ਵਾਲਿਆਂ ਲਈ ਪੁਖਰਾਜ ਬਹੁਤ ਜ਼ਿਆਦਾ ਲਾਭਕਾਰੀ ਸਾਬਤ ਹੁੰਦਾ ਹੈ। ਬ੍ਰਹਸਪਤੀ ਦੀ ਮਹਾਂਦਸ਼ਾ ਦੇ ਵਿੱਚ ਪੁਖਰਾਜ ਪਾਉਣਾ ਬਹੁਤ ਵਧੀਆ ਰਹਿੰਦਾ ਹੈ। ਜੇ ਪੁਖਰਾਜ ਦੇ ਨਾਲ ਨਾਲ ਮੂੰਗੇ ਨੂੰ ਵੀ ਪਾਇਆ ਜਾਏ ਤਾਂ ਬਹੁਤ ਜ਼ਿਆਦਾ ਕਲਿਆਣਕਾਰੀ ਸਾਬਤ ਹੁੰਦਾ ਹੈ। ਤਨੂ ਲਗਨ ਦੀ ਗੱਲ ਕਰਦੇ ਹਾਂ, ਤਨੂ ਲਗਨ ਦੇ ਵਿੱਚ ਬ੍ਰਹਸਪਤੀ ਲਗਨ ਦੇ 4th ਭਾਵ ਦਾ ਸਵਾਮੀ ਹੋਣ ਦੇ ਕਾਰਨ ਬਹੁਤ ਜ਼ਿਆਦਾ ਸ਼ੁਭ ਗ੍ਰਹਿ ਬਣ ਜਾਂਦਾ ਹੈ। ਇਸ ਲਈ ਇਸ ਲਗਨ ਦੇ ਵਿਅਕਤੀਆਂ ਨੂੰ ਹਮੇਸ਼ਾ ਹੀ ਪੁਖਰਾਜ ਧਾਰਨ ਕਰਨਾ ਚਾਹੀਦਾ, ਕਿਉਂਕਿ ਇਹ ਰਕਸ਼ਾ ਕਵਚ ਦਾ ਕੰਮ ਕਰਦਾ ਹੈ। ਜੇ ਬ੍ਰਹਸਪਤੀ ਦੀ ਮਹਾਂਦਸ਼ਾ ਹੋਵੇ ਤਾਂ ਪੁਖਰਾਜ ਪਾਉਣਾ ਪਰਮ ਲਾਭਕਾਰੀ ਹੋ ਸਕਦਾ ਹੈ। ਮਕਰ ਲਗਨ ਦੇ ਵਿੱਚ ਬ੍ਰਹਸਪਤੀ 3rd ਤੇ 12th ਭਾਵ ਦਾ ਸਵਾਮੀ ਹੋਣ ਦੇ ਕਾਰਨ ਉਹਨਾਂ ਲਈ ਬਹੁਤ ਜ਼ਿਆਦਾ ਸ਼ੁਭ ਗ੍ਰਹਿ ਨਹੀਂ ਮੰਨਿਆ ਜਾਂਦਾ, ਇਸ ਲਈ ਮਕਰ ਲਗਨ ਦੇ ਵਿਅਕਤੀਆਂ ਨੂੰ ਵੀ ਪੁਖਰਾਜ ਨਹੀਂ ਪਾਉਣਾ ਚਾਹੀਦਾ। ਕੁੰਭ ਲਗਨ ਦੇ ਵਿੱਚ ਬ੍ਰਹਸਪਤੀ 2rd ਯਾਨੀ ਕਿ ਧਨ ਭਾਵ ਤੇ 11th ਯਾਨੀ ਕਿ ਲਾਭ ਭਾਵ ਦਾ ਸਵਾਮੀ ਹੁੰਦਾ, ਲੇਕਿਨ ਕੁੰਭ ਲਗਨ ਦੇ ਸਵਾਮੀ ਸ਼ਨੀ ਤੇ ਬ੍ਰਹਸਪਤੀ ਦੇ ਵਿੱਚ ਸ਼ਤਰੂਤਾ ਮੰਨਦੇ ਨੇ ਕਈ ਜੋਤਸ਼ੀ, ਇਸ ਲਈ ਕੁੰਭ ਲਗਨ ਵਾਲਿਆਂ ਨੂੰ ਵੀ ਪੁਖਰਾਜ ਨਹੀਂ ਪਾਉਣਾ ਚਾਹੀਦਾ। ਮੀਨ ਲਗਨ ਦੇ ਵਿੱਚ ਬ੍ਰਹਸਪਤੀ ਲਗਨ ਤੇ 10th ਭਾਵ ਦਾ ਸਵਾਮੀ ਹੋਣ ਦੇ ਕਾਰਨ ਇਹਨਾਂ ਦੀ ਸ਼ੁਭ ਗ੍ਰਹਿ ਬਣਦਾ ਹੈ, ਇਸ ਲਈ ਇਸ ਲਗਨ ਦੇ ਵਿਅਕਤੀ ਪੁਖਰਾਜ ਧਾਰਨ ਕਰਦੇ ਆ ਤਾਂ ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਬ੍ਰਹਸਪਤੀ ਦੀ ਮਹਾਂਦਸ਼ਾ ਦੇ ਵਿੱਚ ਪੁਖਰਾਜ ਪਾਉਣਾ ਬਹੁਤ ਜ਼ਿਆਦਾ ਲਾਭਕਾਰੀ ਹੁੰਦਾ ਹੈ। ਜੇ ਮੀਨ ਲਗਨ ਦੇ ਜਾਤਕ ਪੁਖਰਾਜ ਦੇ ਨਾਲ ਨਾਲ ਮੂੰਗਾ ਵੀ ਧਾਰਨ ਕਰਦੇ ਆ ਤਾਂ ਉਹਨਾਂ ਨੂੰ ਵਿਸ਼ੇਸ਼ ਲਾਭ ਹੁੰਦਾ ਹੈ। ਜੇ ਤੁਹਾਨੂੰ ਕਾਰੋਬਾਰ ਦੇ ਵਿੱਚ ਰੁਕਾਵਟ ਮਹਿਸੂਸ ਹੋ ਰਹੀ ਹੈ, ਵਪਾਰ ਬੰਦ ਹੈ, ਸੰਤਾਨ ਨਹੀਂ ਹੋ ਰਹੀ, ਸ਼ਾਦੀ ਦੇ ਵਿੱਚ ਦੇਰ ਹੋ ਰਹੀ ਹੈ, ਮੰਗਲਿਕ ਦੋਸ਼ ਹੈ, ਗੰਢ ਮੂਲ ਦੀ ਪ੍ਰੋਬਲਮ ਹੈ, ਕਰਜ਼ੇ ਸਿਰ ਤੇ ਉੱਤੇ ਆ ਰਹੇ ਨੇ, ਕਾਲ ਸਰਪ ਦੋਸ਼ ਦੀ ਪ੍ਰੋਬਲਮ ਹੈ, ਪੜ੍ਹਾਈ ਦੇ ਵਿੱਚ ਦਿੱਕਤਾਂ ਨੇ, ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਸ਼ਤਰੂ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ, ਕੋਰਟ ਕਚਹਿਰੀ ਦੇ ਮਾਮਲੇ ਤੁਹਾਡੇ ਉੱਤੇ ਹਾਵੀ ਹੋਏ ਨੇ, ਵਿਦੇਸ਼ ਯਾਤਰਾ ਨਹੀਂ ਹੋ ਪਾ ਰਹੀ, ਤੁਹਾਨੂੰ ਮਹਿਸੂਸ ਹੁੰਦਾ ਕਿ ਤੁਹਾਡੇ ਉੱਤੇ ਕੀਤਾ ਕਰਾਇਆ, ਖਿਲਾਇਆ ਪਿਲਾਇਆ ਜਾਂ ਕੋਈ ਉੱਪਰੀ ਕਸਰ ਹੈ, ਤੁਸੀਂ ਨਸ਼ਿਆਂ ਤੋਂ ਦੂਰ ਨਹੀਂ ਹੋ ਪਾ ਰਹੇ, ਤੁਹਾਨੂੰ ਲੰਬੀ ਬਿਮਾਰੀ ਹੈ ਜਾਂ ਘਰੇਲੂ ਕਲਾ ਕਲੇਸ਼ ਅਸ਼ਾਂਤੀ ਹੈਗੀ ਹੈ, ਘਰ ਨਹੀਂ ਬਣ ਪਾ ਰਿਹਾ, ਪਿਆਰ ਦੇ ਵਿੱਚ ਧੋਖਾ ਮਿਲ ਗਿਆ ਜਾਂ ਕੋਈ ਸੋਤਣ ਤੋਂ ਪਰੇਸ਼ਾਨੀ ਹੈ ਜਾਂ ਘਰ ਦੇ ਵਿੱਚ ਵਾਸਤੂ ਦੋਸ਼ਾਂ ਦੀ ਪ੍ਰੋਬਲਮ ਆ ਰਹੀ ਹੈ, ਤੁਹਾਡੀ ਕਿਸਮਤ ਮੰਦੀ ਹੈ। ਜੇ ਇੱਦਾਂ ਦੀਆਂ ਕੋਈ ਵੀ ਸਮੱਸਿਆਵਾਂ ਨੇ ਤਾਂ ਉਹਦੇ ਇੱਕ ਵੈਦਿਕ ਹੱਲ ਦੇ ਲਈ ਤੁਸੀਂ ਸਾਨੂੰ ਆਪਣਾ ਟੇਵਾ ਦਿਖਾ ਕੇ ਉਹਦਾ ਹੱਲ ਪੁੱਛ ਸਕਦੇ ਹੋ। ਅੱਜ ਦਾ ਰਾਸ਼ੀਫਲ ਨੋਟ ਕਰੋ। ਮੇਸ ਰਾਸ਼ੀ ਵਾਲੇ ਅੱਜ ਪਿਆਰ ਦੇ ਵਿੱਚ ਧੋਖਾ ਮਿਲ ਸਕਦਾ ਹੈ। ਵਰਿਸ਼ ਰਾਸ਼ੀ ਵਾਲੇ ਬਹੁਤ ਲੰਬੀ ਯਾਤਰਾ ਤੇ ਜਾਣ ਦਾ ਵਧੀਆ ਮੌਕਾ ਮਿਲ ਸਕਦਾ ਹੈ। ਮਿਥੁਨ ਰਾਸ਼ੀ ਵਾਲੇ ਅੱਜ ਬਦਨਾਮੀ ਦੇ ਪਾਤਰ ਬਣ ਸਕਦੇ ਨੇ। ਕਰਕ ਰਾਸ਼ੀ ਵਾਲੇ ਝੂਠੀ ਗਵਾਹੀ ਦੇਣ ਦੀ ਤੁਹਾਨੂੰ ਥਾਣੇ ਦੇ ਵਿੱਚ ਪੰਗਾ ਪਾ ਸਕਦੀ ਹੈ। ਸਿੰਘ ਰਾਸ਼ੀ ਵਾਲੇ ਅੱਜ ਕੋਈ ਵਾਹਨ ਜਾਂ ਜਾਇਦਾਦ ਖਰੀਦ ਸਕਦੇ ਨੇ। ਕੰਨਿਆ ਰਾਸ਼ੀ ਵਾਲੇ ਘਰ ਬਣਾਉਣ ਦੀ ਯੋਜਨਾ ਅੱਜ ਥੋੜ੍ਹੀ ਅਧੂਰੀ ਰਹਿ ਸਕਦੀ ਹੈ। ਤੁਲਾ ਰਾਸ਼ੀ ਵਾਲੇ ਫੋਨ ਦੀ ਪਹਿਲੀ ਘੰਟੀ ਤੁਹਾਨੂੰ ਚਿੰਤਾ ਦੇ ਸਕਦੀ ਹੈ। ਵਰਿਸ਼ਚਿਕ ਰਾਸ਼ੀ ਵਾਲੇ ਪੇਟ ਦੀ ਪ੍ਰੋਬਲਮ ਦੇ ਨਾਲ ਪੀੜਿਤ ਹੋ ਸਕਦੇ, ਜਦਕਿ ਧਨੂ ਰਾਸ਼ੀ ਵਾਲੇ ਧਨ ਦੀ ਸਮੱਸਿਆਵਾਂ ਹੱਲ ਹੋ ਸਕਦੀਆਂ। ਮਕਰ ਰਾਸ਼ੀ ਵਾਲੇ ਕਾਰੋਬਾਰੀ ਹਾਲਾਤ ਪਹਿਲੇ ਨਾਲ ਬਹੁਤ ਵਧੀਆ ਹੋਣਗੇ। ਕੁੰਭ ਰਾਸ਼ੀ ਵਾਲੇ ਅੱਜ ਜ਼ਮੀਨ ਅਸਮਾਨ ਤੁਸੀਂ ਇੱਕ ਕਰਕੇ ਆਪਣੇ ਕੰਮ ਨੂੰ ਵਧੀਆ ਜ਼ਰੂਰ ਕਰ ਲਓਗੇ। ਤੇ ਆਖਿਰ ਦੇ ਵਿੱਚ ਮੀਨ ਰਾਸ਼ੀ ਵਾਲੇ ਤੁਹਾਡਾ ਰਿਸ਼ਤਾ ਜਿੱਥੇ ਚੱਲ ਰਿਹਾ ਅੱਜ ਉੱਥੇ ਹੋਣ ਦੀ ਸੰਭਾਵਨਾ ਬਣ ਸਕਦੀ ਹੈ। ਜੋਤਸ਼ੀ ਸੁਖਮਿੰਦਰ 3G ਸਰਾਭਾ ਨਗਰ ਲੁਧਿਆਣਾ ਪੰਜਾਬ ਇੰਡੀਆ, ਫੋਨ ਨੰਬਰ 94-170-2533 ਤੇ 98-720-2533। ਕੱਲ ਫਿਰ ਹਾਜ਼ਰ ਹੁੰਦੇ ਹਾਂ, ਕੱਲ ਤੱਕ ਲਈ ਨਮਸਕਾਰ।